परम सत्कारयोग साध संगत जी, ਵੱਡੇ ਭਾਗਾਂ ਵਾਲੇ ਹਾਂ। ਅੰਮ੍ਰਿਤ ਵੇਲੇ ਤੋਂ ਨਾਮ ਸਿਮਰਨ ਕਰਨ ਦਾ ਮੌਕਾ ਮਿਲਿਆ। ਅੰਮ੍ਰਿਤਮਈ ਬਾਣੀ, ਆਸਾ ਦੀ ਵਾਰ ਦਾ ਕੀਰਤਨ ਸੁਣਨ ਦਾ ਸ਼ਬਦ ਸਲੋਕਾਂ ਸਮੇਤ ਇਹ ਮੌਕਾ ਮਿਲਿਆ। ਇਹ ਚੰਗੇ ਭਾਗ ਹੀ ਨੇ ਕਿ ਜਦੋਂ ਹਰਜਸ ਕਰਨ ਦਾ ਮੌਕਾ ਮਿਲਦਾ, ਨਹੀਂ ਤਾਂ ਆਪਾਂ ਉਹ ਮਾਇਆ ਵਿੱਚ ਫਸੇ ਰਹਿੰਦੇ ਹਾਂ, ਕਿਉਂਕਿ ਇਹ ਭੁਲੇਖਾ ਚੱਲਦਾ ਰਹਿੰਦਾ, ਹਮ ਕੀਆ ਹਮ ਕਰ ਹੈਗੇ, ਕਿਉਂਕਿ ਕਰਨ ਵਾਲਾ ਵਿਸਰ ਜਾਂਦਾ। ਇਸ ਇੱਕ ਇਲੂਜ਼ਨ ਬਣੀ ਹੈ, ਉਹ ਮਾਇਆ ਪਾਈ ਹੈ ਪਾਤਸ਼ਾਹ ਨੇ, ਮਾਇਆ ਬਣਾਈ ਵੀ ਉਹਦੀ ਹੈ, ਤੇ ਉਹਦੀ ਬਖਸ਼ਿਸ਼ ਤੋਂ ਬਿਨਾਂ ਉਹ ਸਮਝ ਵੀ ਨਹੀਂ ਆਉਂਦੀ। ਉਹਨਾਂ ਚਿਰ ਉਹ ਮਾਇਆ ਵਿੱਚੋਂ ਨਿਕਲਿਆ ਵੀ ਨਹੀਂ ਜਾਂਦਾ। ਸਵੇਰ ਤੋਂ ਸ਼ਾਮ ਤੱਕ ਇਸ ਚੀਜ਼ 'ਚ ਨਿਕਲ ਜਾਂਦਾ ਹੈ ਕਿ ਮੈਂ ਕੀ ਕੀਤਾ, ਮੈਂ ਕੀ ਕਰ ਲਿਆ, ਜਾਂ ਐਨਾਲਿਸਿਸ ਕਰਦੇ ਰਹਿੰਦੇ ਹਾਂ, ਕੁਛ ਫਿਊਚਰ ਪਲੈਨਿੰਗ ਕਰਦੇ ਰਹਿੰਦੇ ਹਾਂ। ਇਹ ਭੁੱਲ ਜਾਂਦਾ ਹੈ ਕਿ ਮੇਰੇ ਹੱਥ ਵਿੱਚ ਤਾਂ ਕੁਛ ਵੀ ਨਹੀਂ। ਸਤਿਗੁਰੂ ਜਿਹੜੇ ਸਮਝ ਜਾਂਦੇ ਨੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਤੂੰ ਕਰਤਾ ਕਰਨਾ ਮੈਂ ਨਾਹੀਂ, ਜਾ ਹੋ ਕਰੀ ਨਾ ਹੋਈ। ਜੋ ਮੈਂ ਕਰਦਾ ਉਹ ਨਹੀਂ ਹੁੰਦਾ, ਤੂੰ ਕਰਨ ਵਾਲਾ ਹੈ। ਪਰ ਜਦੋਂ ਇਹ ਸਮਝ ਆਉਣ ਲੱਗ ਜਾਂਦੀ ਹੈ ਕਿ ਮੇਰੇ ਕੀਤਿਆਂ ਕੁਛ ਨਹੀਂ ਹੁੰਦਾ, ਫਿਰ ਸੁੱਖ ਹੋਣ ਲੱਗ ਜਾਂਦਾ ਹੈ। ਅੱਜ ਸ਼ਬਦ ਪੜ੍ਹਿਆ ਸੀ, ਬੜਾ ਸੋਹਣਾ ਸ਼ਬਦ ਸੀ, ਮੇਰਾ ਖਿਆਲ ਭਗਤ ਰਵਿਦਾਸ ਜੀ ਦਾ। ਨਾਥ ਜੀ ਕਛੂਆ ਨ ਜਾਨੋ, ਮਨ ਮਾਇਆ ਕੈ ਹਾਥ ਬਿਕਾਨੋ। ਉਹ ਸਾਡੀ ਅਵਸਥਾ ਹੈ, ਕਿਉਂਕਿ ਭਗਤ ਜੀ ਦੀ ਅਵਸਥਾ ਤਾਂ ਬਹੁਤ ਉੱਚੀ ਸੀ। ਉਹਨਾਂ ਸਾਡੀ ਅਵਸਥਾ ਕਿੰਨੀ ਸੋਹਣੀ ਬਿਆਨ ਕੀਤੀ ਹੈ ਕਿ ਹੇ ਪਾਤਸ਼ਾਹ, ਹੇ ਮਾਲਕ, ਹੇ ਪਰਮੇਸ਼ਰ, ਮੈਂ ਕੁਛ ਨਹੀਂ ਜਾਣਦਾ। ਕਿਸ ਕਰਕੇ ਨਹੀਂ ਜਾਣਦਾ? ਕਿ ਮੇਰਾ ਮਨ ਤੇਰੀ ਮਾਇਆ ਵਿੱਚ ਖੁੱਭ ਗਿਆ। ਇਹ ਮਾਇਆ ਨੂੰ ਅਸੀਂ ਸੱਚ ਕਰਕੇ ਮੰਨ ਗਏ ਹਾਂ। ਮਾਇਆ ਦਾ ਜੇ ਮੈਂ ਇੱਕ ਮਾਇਆ ਤੋਂ ਇਹ ਕਦੀ ਵੀ ਸਿਰਫ ਇਹ ਨਹੀਂ ਭਾਵ ਲੈਣਾ ਕਿ ਮਾਇਆ ਸਿਰਫ ਪੈਸਾ ਹੈ, ਜਾਂ ਮਾਇਆ ਅਸੀਂ ਮਨੀ ਦੀ ਗੱਲ ਕਰਦੇ ਹਾਂ। ਇਹ ਸਾਰਾ ਕੁਛ ਹੀ ਮਾਇਆ। ਇਹ ਜੋ ਕੁਛ ਵੀ ਦਿਸਦਾ ਹੈ ਇਹ ਸਾਰਾ ਹੀ ਮਾਇਆ ਹੈ। ਔਰ ਅਸੀਂ ਇਸ ਚੀਜ਼ ਨੂੰ, ਇਸ ਮਾਇਆ ਨੂੰ ਜਦੋਂ ਸੱਚ ਕਰਕੇ ਮੰਨ ਜਾਂਦੇ ਹਾਂ, ਜਦੋਂ ਇਸ ਮਾਇਆ ਵਿੱਚ ਅਸੀਂ ਖੁੱਭ ਜਾਂਦੇ ਹਾਂ, ਉਸ ਅਵਸਥਾ ਦਾ ਭਗਤ ਰਵਿਦਾਸ ਜੀ ਨੇ ਕਿਰਪਾ ਕੀਤੀ ਹੈ ਕਿ ਮਨ ਮਾਇਆ ਕੇ ਹੱਥ ਬਿਕਾਨੋ, ਨਾਥ ਜੀ ਕਛੂਆ ਨਾ ਜਾਨੋ। ਕਿਉਂਕਿ ਮੇਰਾ ਮਨ ਇਹ ਤੇਰੀ ਮਾਇਆ ਵਿੱਚ ਖੁੱਭ ਗਿਆ। ਉਹ ਅੱਗੇ ਜਾ ਕੇ ਹੁਕਮ ਕਰਦੇ ਨੇ ਕਿ ਜਿੰਨਾ ਮੈਂ ਪੰਜਾਂ ਦੇ ਵਿੱਚ ਖੁੱਭ ਗਿਆ, ਓਨਾ ਹੀ ਮੈਂ ਹਰੀ ਤੋਂ ਹੋਰ ਦੂਰ ਹੋ ਗਿਆ। ਕਿਉਂਕਿ ਮੇਰਾ ਮਨ ਉਹਨਾਂ ਵਿਕਾਰਾਂ ਵਿੱਚ ਖੁੱਭ ਜਾਂਦਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਲੱਗ ਜਾਂਦਾ, ਉਸ ਚੀਜ਼ ਵਿੱਚ ਲੱਗ ਜਾਂਦਾ। ਸਭ ਤੋਂ ਉੱਪਰ ਇਹ ਜ਼ਰੂਰ ਆਪਣਾ ਕਰਮ ਕਰਨਾ ਆਪਣਾ ਫਰਜ਼ ਹੈ। ਆਪਾਂ ਕਰਮ ਕਰਦੇ ਹਾਂ, ਇੱਥੇ ਆ ਕੇ ਆਪਾਂ ਗੁਰਬਾਣੀ ਸੁਣਦੇ ਹਾਂ, ਨਾਮ ਜਪਦੇ ਹਾਂ। ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਇਹਨਾਂ ਵਿਕਾਰਾਂ ਤੋਂ ਬਚ ਸਕੀਏ। ਪਰ ਸਭ ਤੋਂ ਉੱਪਰ ਉਹਦੀ ਬਖਸ਼ਿਸ਼ ਹੈ। ਬਖਸ਼ਿਸ਼ ਮੰਗਣਾ ਬਹੁਤ ਜ਼ਰੂਰੀ ਹੈ, ਔਰ ਇੱਕ ਮਨ ਨਾਲ ਹੋ ਕੇ ਬਖਸ਼ਿਸ਼ ਮੰਗਣੀ ਬਹੁਤ ਜ਼ਰੂਰੀ ਹੈ। ਬੜੀ ਲੰਬੀ ਅਸ਼ਟਪਦੀ ਹੈ ਸੁਖਮਨੀ ਸਾਹਿਬ ਵਿੱਚ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਦੀ ਅਸ਼ਟਪਦੀ। ਬਾਕੀ ਤਾਂ ਮੈਨੂੰ ਯਾਦ ਨਹੀਂ, ਪਰ ਇੱਕ ਤੋਂ ਬਾਰ-ਬਾਰ ਮਨ ਵਿੱਚ ਆਉਂਦੀ ਹੈ। ਉਹ ਸੱਚ ਪਾਤਸ਼ਾਹ ਹੁਕਮ ਕਰਦੇ ਨੇ ਕਿ ਪ੍ਰਭ ਕਾ ਸਿਮਰਨ ਗਰਭ ਨਾ ਬਸੈ, ਪ੍ਰਭ ਕਾ ਸਿਮਰਨ ਦੁੱਖ ਜਮ ਨਸੈ। ਪ੍ਰਭੂ ਦੇ ਸਿਮਰਨ ਨਾਲ ਹੰਕਾਰ ਖਤਮ ਹੋ ਜਾਂਦਾ ਹੈ, ਪ੍ਰਭੂ ਦੇ ਸਿਮਰਨ ਨਾਲ ਕੋਈ ਦੁੱਖ ਨਹੀਂ ਹੁੰਦਾ। ਪਰ ਉਹ ਅਖੀਰ ਤੇ ਜਾ ਕੇ ਕੀ ਹੁਕਮ ਕਰਦੇ ਨੇ? ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾਕੈ ਲਾਗੋ ਪਾਏ। ਕਿੰਨਾ ਵੱਡੀ ਵਚਨ ਹੈ ਕਿ ਸਿਮਰਦਾ ਵੀ ਕੌਣ ਹੈ? ਜਿਹਨੂੰ ਤੂੰ ਆਪ ਸਿਮਰਾਉਣਾ। ਸਾਡੀ ਕੋਸ਼ਿਸ਼ ਨਾਲ ਹੁੰਦਾ ਨਹੀਂ। ਤੇ ਫਿਰ ਸੱਚ ਪਾਤਸ਼ਾਹ ਅਗਲੀ ਤੁਕ 'ਚ ਹੁਕਮ ਕਰਦੇ ਨੇ, ਨਾਨਕ ਤਾਕੈ ਲਾਗੋ ਪਾਏ। ਜਿਨ੍ਹਾਂ ਨੂੰ ਤੂੰ ਸਿਮਰਦਾ, ਜਿਹੜੇ ਪ੍ਰਭੂ ਸਿਮਰਦੇ ਨੇ, ਮੈਂ ਉਹਨਾਂ ਦੇ ਚਰਨੀ ਪੈਣਾ, ਮੈਂ ਉਹਨਾਂ ਦੇ ਚਰਨੀ ਲੱਗਦਾ। ਸੋ ਇਹ ਚੀਜ਼ ਹੈ। ਪਰ ਆਪਾਂ ਆਪਣੇ ਆਪ ਨੂੰ ਉੱਥੇ ਤਾਂ ਲਿਆ ਸਕਦੇ ਹਾਂ। ਇੱਥੇ ਆਏ ਹਾਂ, ਆ ਕੇ ਅਸੀਂ ਬਖਸ਼ਿਸ਼ ਜ਼ਰੂਰ ਮੰਗੀਏ ਕਿ ਪਾਤਸ਼ਾਹ ਕਿਰਪਾ ਕਰ, ਸਾਨੂੰ ਵੀ ਉਹ ਆਨੰਦ ਆਵੇ। ਅਸੀਂ ਵੀ ਤੇਰੀ ਸ਼ਰਨ ਵਿੱਚ ਆਏ ਹਾਂ। ਘੱਟੋ ਘੱਟ ਇਹ ਅਵਸਥਾ ਸਾਡੀ ਮੰਗਣ ਵਾਲੀ ਅਵਸਥਾ ਤਾਂ ਜ਼ਰੂਰ ਬਣ ਜਾਵੇ। ਸਾਡੀਆਂ ਮੰਗਾਂ ਠੀਕ ਹੋ ਜਾਣ। ਅਸੀਂ ਬਹੁਤ ਕੁਛ ਮੰਗਦੇ ਹਾਂ, ਕਿਉਂਕਿ ਮੰਗਾਂ ਤਾਂ ਕਦੀ ਮੁੱਕਦੀਆਂ ਹੀ ਨਹੀਂ ਗਈਆਂ। ਕਿਉਂਕਿ ਰੌਲਾ
ਸਾਰਾ ਡਿਜ਼ਾਇਰਸ ਦਾ ਇਹ ਮੰਗਾਂ ਦਾ ਹੀ ਦੁੱਖ ਹੈ ਕਿ ਮੇਰੀ ਮੰਗ ਪੂਰੀ ਹੋ ਗਈ। ਮੈਂ ਮਾਫ ਕਰਨਾ, ਜੋ ਮੈਂ ਦੇਖਿਆ, ਜੋ ਮੈਂ ਰਹਿੰਦਿਆਂ ਹੋਇਆ, ਧਰਮ ਦੀ ਪਰਿਭਾਸ਼ਾ ਵੀ ਇੱਥੇ ਕੁ ਬਣ ਗਈ ਹੈ ਕਿ ਮੈਂ ਕਿਸੇ ਨੂੰ ਕਿਉਂ ਮੰਨਦਾ, ਮੈਂ ਧਰਮ ਦੇ ਰਿਚੁਅਲਸ ਨੂੰ ਕਿਉਂ ਫਾਲੋ ਕਰਦਾ, ਕਿਉਂਕਿ ਮੇਰੀਆਂ ਮੰਗਾਂ ਪੂਰੀਆਂ ਹੋ ਜਾਂਦੀਆਂ ਨੇ, ਮੈਨੂੰ ਇਹਦੇ ਨਾਲ ਮਾਇਆ ਜ਼ਿਆਦਾ ਮਿਲ ਜਾਂਦੀ ਹੈ। ਇੱਕ ਨੌਜਵਾਨ ਨੇ ਮੈਨੂੰ ਇਹ ਕਿਹਾ ਕਿ ਵੀ ਪਿੱਛੇ ਗੱਲ ਹੋਈ ਕਿ ਕਈ ਵਾਰੀ ਇਹ ਦੇਖਦਾ, ਮੈਂ ਤੇ ਸਿਮਰਨ ਵੀ ਕਰਦਾ ਜਾਂ ਮੈਂ ਅਰਦਾਸ ਕਰਦਾ, ਪਰ ਮੈਂ ਕਈ ਉਹ ਦੇਖਦਾ ਜਿਹੜੇ ਕੁਛ ਵੀ ਨਹੀਂ ਕਰਦੇ, ਉਹਨਾਂ ਦੇ ਸਾਰੇ ਕੰਮ ਹੋ ਹੀ ਜਾਂਦੇ ਨੇ। ਇਹ ਕ੍ਰਾਈਟੀਰੀਆ ਨਹੀਂ ਧਰਮ ਨੂੰ ਫਾਲੋ ਕਰਨ ਦਾ। ਧਰਮ ਤਾਂ ਉਹ ਹੈ, ਕਿਉਂਕਿ ਜੇ ਅਸੀਂ ਡਿਜ਼ਾਇਰਸ ਦੀ ਗੱਲ ਕਰੀਏ, ਜੇ ਅਸੀਂ ਆਪਣੀ ਵਿਸ਼ ਲਿਸਟ ਦੀ ਗੱਲ ਕਰੀਏ, ਉਹ ਕਦੀ ਮੁੱਕਦੀ ਨਹੀਂ। ਜੇ ਤੁਸੀਂ ਆਪਣੇ ਇੰਟਰਨਲੀ ਫੀਲ ਕਰੋਗੇ, ਕਿਉਂਕਿ ਮੈਂ ਤੁਹਾਡੇ ਵਿੱਚ ਹੀ ਰਹਿੰਦਿਆਂ ਹੋਇਆ, ਤੁਹਾਡੇ ਵਰਗਾ ਹੀ ਹੁੰਦਿਆਂ ਹੋਇਆ, ਸ਼ਾਇਦ ਤੁਹਾਡੇ ਵੀ ਕਈਆਂ ਨਾਲੋਂ ਮਾੜਾ ਹੁੰਦਿਆਂ ਹੋਇਆ, ਵਿਸ਼ ਲਿਸਟ ਮੇਰੀ ਨਹੀਂ ਮੁੱਕਦੀ ਕਿ ਇਹ ਹੋ ਜਾਵੇ, ਉਸ ਤੋਂ ਬਾਅਦ ਇਹ ਹੋ ਜਾਵੇ, ਉਸ ਤੋਂ ਬਾਅਦ ਇਹ ਹੋ ਜਾਵੇ। ਇਹ ਤਾਂ ਚੱਲਦਾ ਹੀ ਰਹਿੰਦਾ ਹੈ। ਉਹ ਮੁੱਕਦੀ ਕਿਸ ਤਰ੍ਹਾਂ ਹੈ ਕਿ ਜਦੋਂ ਪਿਆਰੇ ਮੈਂ ਤੇਰੀ ਖੁਸ਼ੀ ਵਿੱਚ ਖੁਸ਼ ਰਵਾਂ, ਮੈਂ ਤੇਰੇ ਦਿੱਤੇ ਤੇ ਖੁਸ਼ ਰਵਾਂ, ਮੈਨੂੰ ਆਪਣੇ ਦਿੱਤੇ ਤੇ ਸੰਤੋਖ ਦਾ ਦਾਨ ਦੇ ਦੇ। ਜਦੋਂ ਸੰਤੋਖ ਦਾ ਦਾਨ ਆ ਗਿਆ, ਫਿਰ ਬਾਕੀ ਸਾਰਾ ਕੁਝ ਧੂੜ ਦੇ ਸਮਾਨ ਹੈ, ਫਿਰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹਿ ਗਈ, ਫਿਰ ਸਾਰਾ ਕੁਝ ਮਿੱਟੀ ਹੈ, ਹੋਰ ਤਾਂ ਕੁਝ ਹੈ ਹੀ ਨਹੀਂ ਉਹਦੇ ਵਿੱਚ। ਸੋ ਅਸੀਂ ਉਹਦੇ ਸਾਰੇ ਦਾਨਾਂ ਵਿੱਚੋਂ ਇਹ ਮੰਨ ਲਈਏ ਕਿ ਮੈਨੂੰ ਆਪਣੇ ਦਿੱਤੇ ਤੇ ਸੰਤੋਖ ਦਾ ਦਾਨ ਦੇ ਦੀ, ਮੈਨੂੰ ਤੂੰ ਪ੍ਰਾਪਤ ਹੋਵੇਂ, ਮੈਂ ਇਹ ਤੇਰੀ ਪਾਈ ਹੋਈ ਮਾਇਆ ਵਿੱਚ ਨਾ ਫਸਿਆ ਰਵਾਂ। ਕਿਉਂਕਿ ਇਹ ਉੱਥੇ ਹੀ ਵਾਪਸ ਆ ਜਾਂਦੇ ਆ। ਉਹ ਪੰਜਵੇਂ ਪਾਤਸ਼ਾਹ ਦਾ ਹੁਕਮ ਜਿਹੜਾ ਹੈ, ਸੇ ਸਿਮਰੈ ਜਿਨ ਆਪ ਸਿਮਰਾਏ। ਮੈਂ ਤੈਨੂੰ ਸਿਮਰ ਵੀ ਤਾਂ ਹੀ ਸਕਦਾ, ਮੇਰੇ ਵਿੱਚ ਇਹ ਵੀ ਹਿੰਮਤ ਨਹੀਂ ਕਿ ਮੈਂ ਤੈਨੂੰ ਸਿਮਰ ਸਕਾਂ, ਮੈਂ ਤੈਨੂੰ ਯਾਦ ਕਰ ਸਕਾਂ, ਮੈਂ ਤੈਨੂੰ ਪ੍ਰਾਪਤ ਕਰ ਸਕਾਂ। ਮੈਂ ਤਾਂ ਹੀ ਕਰ ਸਕਾਂਗਾ ਜਦੋਂ ਤੂੰ ਮੇਰੇ ਤੇ ਕਿਰਪਾ ਕਰੇਗਾ। ਜੇ ਤੂੰ ਮੈਨੂੰ ਇਸ ਪਾਸੇ ਲਾਇਆ ਤੇ ਮੇਰੇ ਤੇ ਦਿਆਲ ਹੋ, ਤੇਰੀ ਮੈਨੂੰ ਪ੍ਰਾਪਤੀ ਹੋ ਜਾਵੇ। ਕਿਉਂਕਿ ਜਦੋਂ ਪ੍ਰਾਪਤੀ ਹੁੰਦੀ ਹੈ, ਫਿਰ ਦੁੱਖਾਂ ਦਾ ਨਾਸ ਹੋ ਜਾਂਦਾ। ਜਿਹੜਾ ਉਹ ਹੁਕਮ ਕਰਦੇ ਨੇ, ਹਰਿ ਕੋ ਨਾਮ ਸਦਾ ਸੁਖਦਾਈ, ਹਰਿ ਕੇ ਨਾਮ ਬਿਨਾ ਫਿਕੋ। ਜਗ੍ਹਾ ਹੁਕਮ ਕਰਦੇ ਨੇ, ਹਰਿ ਕੇ ਨਾਮ ਬਿਨਾ ਦੁੱਖ ਪਾਵੈ। ਉਹ ਨਾਮ ਵੀ ਉਸ ਜਗ੍ਹਾ ਹੈ। ਸਿਰਫ ਨਾਮ ਇਹ ਨਹੀਂ ਕਿ ਸਾਡੀ ਰਸਨਾ ਚੱਲੀ ਜਾਂਦੀ ਹੈ, ਸਾਡਾ ਮਨ ਘੁੰਮੀ ਜਾਂਦਾ। ਮਨ ਵੀ ਇਹੋ ਜਿਹੀ ਚੀਜ਼ ਬਣਾਈ ਹੈ ਕਿ ਇੱਕ ਥਾਂ ਕਦੀ ਰੁਕਦਾ ਹੀ ਨਹੀਂ, ਉੱਠਦਾ ਹੀ ਰਹਿੰਦਾ, ਚੱਲਦਾ ਹੀ ਰਹਿੰਦਾ ਹਰ ਵੇਲੇ। ਪਰ ਉਹ ਨਾਮ ਜੋ ਮੇਰੀ ਤੁਛ ਜੋ ਮੈਨੂੰ ਸਮਝ ਆਈ ਹੈ ਕਿ ਉਹ ਨਾਮ ਵੀ ਉਹ ਅਵਸਥਾ ਹੈ ਕਿ ਜਿੱਥੇ ਮੈਂ ਬਾਹਰ ਨਾਲੋਂ ਟੁੱਟ ਗਿਆ, ਜਿੱਥੇ ਮੇਰੀਆਂ ਮੰਗਾਂ ਹਟ ਗਈਆਂ ਨੇ, ਜਿੱਥੇ ਤੂੰ ਮੈਨੂੰ ਇੱਕ ਦਿਸਣ ਲੱਗ ਗਿਆ, ਉਹ ਨਾਮ ਦੀ ਅਵਸਥਾ। ਫਿਰ ਦੁੱਖ ਕਿਉਂ ਰਹਿੰਦਾ? ਫਿਰ ਦੁੱਖ ਹੋਏਗਾ ਹੀ ਕਿਉਂ? ਫਿਰ ਦੁੱਖਾਂ ਵਿੱਚ ਵੀ ਦੁੱਖ ਨਹੀਂ, ਫਿਰ ਬਾਹਰਲਾ ਦੁੱਖ ਦਿਸਦਾ ਹੀ ਨਹੀਂ। ਫਿਰ ਉਹ ਹੈ ਕਿ ਦੁੱਖ ਵਿੱਚ ਵੀ ਸੁੱਖ ਮਹਿਸੂਸ ਹੋਣ ਲੱਗ ਜਾਂਦਾ। ਪਰ ਹੁੰਦਾ ਬਖਸ਼ਿਸ਼ ਨਾਲ ਹੈ। ਅਰਦਾਸ ਕਰੀਏ ਕਿ ਇਹ ਬਖਸ਼ਿਸ਼ ਹੋਵੇ, ਇਹ ਕਿਰਪਾ ਹੋਵੇ। ਸੋ ਮੈਂ ਇਹ ਗੱਲ ਕਰਦਾ ਸੀ ਕਿ ਧਰਮ ਤਾਂ ਜਿਹੜਾ ਉਹ ਆਪਣੀਆਂ ਇੱਛਾਵਾਂ ਨੂੰ ਖਤਮ ਕਰਨ ਵਾਲਾ ਹੈ, ਆਪਣੀਆਂ ਲੜਾਈਆਂ ਨੂੰ ਖਤਮ ਕਰਨ ਵਾਲਾ ਹੈ। ਜੇ ਧਰਮ ਦੇ ਨਾਂ ਤੇ ਅਸੀਂ ਲੜਾਈਆਂ ਪਾ ਲਈਆਂ ਕਿ ਮੇਰਾ ਰਿਚੁਅਲਸ ਕੀ ਨੇ, ਦੂਜਿਆਂ ਦੇ ਰਿਚੁਅਲਸ ਕੀ ਨੇ, ਇਸ ਗੱਲ ਤੇ ਲੜਾਈਆਂ ਪਾ ਲਈਆਂ, ਤੇ ਉਸ ਧਰਮ ਦਾ ਫਾਇਦਾ ਕੀ ਹੈ? ਮੇਰੀ ਸਮਝ ਤੋਂ ਤਾਂ ਬਾਹਰ ਹੈ। ਉਸ ਧਰਮ ਦਾ ਤਾਂ ਸਾਨੂੰ ਕੋਈ ਫਾਇਦਾ ਦਿਸਦਾ ਨਹੀਂ। ਸੋ ਧਰਮ ਤਾਂ ਇੱਕ ਰਸਤਾ ਹੈ, ਧਰਮ ਇੱਕ ਜੀਵਨ ਜਾਚ ਹੈ, ਧਰਮ ਇੱਕ ਫਿਲਾਸਫੀ ਹੈ। ਉਸ ਫਿਲਾਸਫੀ ਦੇ ਚੱਲਣ ਦੀ ਲੋੜ ਹੈ। ਅੱਜ 2 ਭੋਗ ਪਏ ਨੇ। ਹਾਲਾਂਕਿ ਇਹ ਹੁਕਮ ਵਿੱਚ ਆਉਂਦੇ ਆ, ਹੁਕਮ ਵਿੱਚ ਜਾਂਦੇ ਆ, ਇਹ ਬਹਾਨਾ ਬਣ ਜਾਂਦਾ। ਨਾ ਕੋਈ ਕਿਸੇ ਨੂੰ ਮਾਰ ਸਕਦਾ, ਨਾ ਕੋਈ ਕਿਸੇ ਨੂੰ ਰੱਖ ਸਕਦਾ। ਉਸ ਤੋਂ ਬਿਨਾਂ, ਇੱਕ ਤੋਂ ਬਿਨਾਂ ਨਾ ਕੋਈ ਮਾਰਨ ਵਾਲਾ, ਨਾ ਰੱਖਣ ਵਾਲਾ। ਪਰ ਵੀ ਫਿਰ ਵੀ ਇਹ ਦੁਨੀਆਦਾਰੀ 'ਚ ਦੁੱਖ ਹੁੰਦਾ, ਕਿਉਂਕਿ ਅਸੀਂ ਦੁਨੀਆਦਾਰ ਹਾਂ, ਸਾਡੀ ਉਹ ਅਵਸਥਾ ਨਹੀਂ। ਤਾਂ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਇੱਕ ਬੱਚੇ ਦੇ, ਕਿਸੇ ਦੇ ਮਨ ਵਿੱਚ ਇਹ ਵੀ ਆਉਂਦਾ ਹੈ ਕਿ ਸ਼ਾਇਦ ਮੈਂ ਆਹ ਕਰ ਲੈਂਦਾ ਤੇ ਇਸ ਤਰ੍ਹਾਂ ਭਾਣਾ ਨਾ ਵਰਤਦਾ, ਇਸ ਤਰ੍ਹਾਂ ਨਾ ਹੁੰਦਾ। ਅਸੀਂ ਤਾਂ ਕਰਨ ਵਾਲੇ ਹੈ ਹੀ ਨਹੀਂ। ਅਸੀਂ ਕੌਣ? ਅਸੀਂ ਕਿਸੇ ਨੂੰ ਨਾ ਬਚਾਉਣ ਵਾਲੇ ਹਾਂ, ਨਾ ਅਸੀਂ ਮਾਰਨ ਵਾਲੇ ਹਾਂ। ਪਰ ਉਹ ਮਾਲਕ ਕਿਰਪਾ ਕਰੇ, ਜਦੋਂ ਸਾਡੇ ਮਨ ਵਿੱਚ ਇਹ ਆ ਜਾਂਦਾ ਹੈ ਕਿ ਮੈਂ ਕਰਨ ਵਾਲਾ ਹੈ ਨਹੀਂ, ਫਿਰ ਸਾਡੇ ਤੋਂ ਪਾਪ ਪੁੰਨ ਹੁੰਦਾ ਹੀ ਨਹੀਂ, ਫਿਰ ਸਾਡੇ ਤੋਂ ਪਾਪ ਹੁੰਦਾ ਹੀ ਨਹੀਂ, ਫਿਰ ਸਾਡੇ ਤੋਂ ਕਿਸੇ ਦਾ ਮਾੜਾ ਹੁੰਦਾ ਹੀ ਨਹੀਂ। ਸੋ ਇਹ ਬਖਸ਼ਿਸ਼ ਮੰਗਦੇ ਹਾਂ, ਸੱਚ ਪਾਤਸ਼ਾਹ ਕਿਰਪਾ ਕਰ, ਤੇਰੇ ਦਰ ਤੇ ਆਏ ਹਾਂ, ਤੇਰੇ ਤੋਂ ਬਿਨਾਂ ਹੋਰ ਕਿਸੇ ਤੋਂ ਮੰਗੀਏ ਵੀ ਨਾ। ਇੱਕ ਤੇਰਾ ਹੀ ਦਰ ਹੈ ਜਿਹਦੇ ਤੋਂ ਮੰਗੀਏ। ਇਹ ਝੋਲੀ ਤੇਰੇ ਅੱਗੇ ਅੱਡੀ ਜਾਵੇ। ਤੇਰੇ ਤੋਂ ਮੰਗਦੇ ਆ, ਕਿਰਪਾ ਕਰ ਉਹ ਦਾਨ ਦੇ ਜਿੱਥੇ ਤੇਰੀ ਪ੍ਰਾਪਤੀ ਹੋਵੇ। ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚਰਨਾਂ ਵਿੱਚ ਇਨੀ ਅਰਜ਼ ਕਰਕੇ ਆ ਗਿਆ ਲੈਣਾ। ਸਤਿ ਸ੍ਰੀ ਅਕਾਲ।